ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ, ਤੁਹਾਡਾ ਨਾਂ ਕੀ ਹੈ ਜੀ? ਦਵਿੰਦਰ ਸਿੰਘ। ਓਕੇ, ਅਤੇ ਤੁਹਾਡਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ? ਮੇਰਾ ਜਨਮ ਨੰਗਲ ਡੈਮ ਰੋਪੜ ਡਿਸਟ੍ਰਿਕਟ ਪੰਜਾਬ ਦੇ ਵਿੱਚ ਹੋਇਆ ਸੀ। ਓਕੇ, ਅਤੇ ਤੁਹਾਡਾ ਕੈਨੇਡਾ ਆਉਣ ਦਾ ਡਿਸੀਜਨ ਕਿਸ ਤਰ੍ਹਾਂ ਬਣਿਆ? ਕੈਨੇਡਾ ਇਸ ਤਰ੍ਹਾਂ ਕਿ ਮੇਰੇ ਫਾਦਰ ਸਾਹਿਬ ਪਹਿਲੇ ਆਏ ਸੀ 1972 ਦੇ ਵਿੱਚ, ਅਤੇ ਫਿਰ ਮੈਂ ਫੈਮਿਲੀ ਦੇ ਨਾਲ 1975 'ਚ ਆਇਆ ਸੀ। ਓਕੇ, ਅਤੇ ਤੁਹਾਡੀ ਉਮਰ ਕਿੰਨੀ ਸੀਗੀ ਜਦੋਂ ਤੁਸੀਂ ਉਸ ਕੈਨੇਡਾ ਵਕਤ ਆਏ? ਮੈਂ 20 ਸਾਲ ਦਾ ਸੀ। 20 ਸਾਲ। ਓਕੇ, ਅਤੇ ਫਿਰ ਤੁਸੀਂ ਜਦੋਂ ਕੈਨੇਡਾ ਆਏ ਸਭ ਤੋਂ ਪਹਿਲੀ ਵਾਰੀ ਕਿੱਥੇ ਤੁਸੀਂ ਵੈਨਕੂਵਰ ਆਏ? ਵੈਨਕੂਵਰ ਹੀ, ਹਾਂਜੀ ਵੈਨਕੂਵਰ ਆਏ ਸੀ। ਮੇਰੇ ਆਂਟੀ ਅੰਕਲ ਨਾਰਥ ਵੈਨਕੂਵਰ ਰਹਿੰਦੇ ਸੀ। ਓਕੇ। ਸੋ 1 ਮਹੀਨਾ ਅਸੀਂ ਉਹਨਾਂ ਕੋਲ ਰਹੇ ਸੀ। ਹਾਂਜੀ। ਦੈਨ ਫਿਰ ਸਾਡੇ ਘਰ ਫਾਦਰ ਸਾਹਿਬ ਨੇ ਲਿਆ ਸੀ ਬਰਨ ਵਿੱਚ। ਓਕੇ। ਓਕੇ, ਅਤੇ ਜਦੋਂ ਤੁਸੀਂ ਜਿਸ ਤਰ੍ਹਾਂ ਜਿੱਦਾਂ ਪਹਿਲੀ ਵਾਰੀ ਆਏ, ਵੈਨਕੂਵਰ ਲੈਂਡ ਹੋਏ ਏਅਰਪੋਰਟ 'ਤੇ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ? ਜਿਹੜੀ ਤੁਹਾਡੀ ਫਰਸਟ ਮੈਮਰੀ ਸੀਗੀਆਂ ਕੈਨੇਡਾ ਦੇ ਰਿਗਾਰਡਿੰਗ, ਉਹ ਤੁਹਾਨੂੰ ਉਹ ਸਾਡੇ ਨਾਲ ਥੋੜ੍ਹੀ ਸ਼ੇਅਰ ਕਰਿਓ। ਕਾਫੀ ਚੈਲੰਜਿੰਗ ਹੈ, ਕਾਫੀ ਡਿਫਰੈਂਟ ਵੀ ਹੈ। ਈਵਨ ਦੋ ਮੈਂ ਪੰਜਾਬ 'ਚ ਬੋਰਨ ਹੋਇਆ ਸੀ, ਲੇਕਿਨ ਮੇਰੀ ਗਰੋਥ ਜਿਹੜੀ ਹੈ, ਮੈਂ ਸਕੂਲ ਅਤੇ ਕਾਲਜ ਦਿੱਲੀ ਗਿਆ ਸੀ। ਓਕੇ। ਹਾਂਜੀ, ਸੋ ਇੰਨਾ ਫਰਕ ਨਹੀਂ ਸੀ, ਲੇਕਿਨ ਫਿਰ ਵੀ ਕਲਚਰ ਦਾ ਐਂਡ ਕਾਫੀ ਫਰਕ ਹੈਗਾ। ਇਟਸ ਕੁਆਇਟ ਸ਼ੌਕਿੰਗ, ਅਤੇ ਇਹਨੂੰ ਟਾਈਮ ਲੱਗਦਾ ਹੈਗਾ। ਆਈ ਵੁੱਡ ਸੇ ਕਿ 1 ਸਾਲ ਤੋਂ 1.5 ਸਾਲ ਤੋਂ ਲੱਗ ਜਾਂਦਾ ਹੈਗਾ ਟੂ ਗੈਟ ਯੂਜ਼ ਟੂ ਕਸਟਮ ਦੇ। ਬਾਕੀ ਲੈਂਗੁਏਜਸ ਦਾ ਵੀ ਇੰਨਾ ਬੈਰੀਅਰ ਨਹੀਂ ਸੀ, ਕਿਉਂਕਿ ਮੈਂ ਸਕੂਲਿੰਗ ਮੇਰੀ ਇੰਗਲਿਸ਼ 'ਚ ਹੋਈ ਸੀ। ਓਕੇ, ਦਿੱਲੀ ਦੇ ਵਿੱਚ। ਹਾਂਜੀ ਹਾਂਜੀ ਹਾਂਜੀ। ਸੋ ਪਰ ਫਿਰ ਵੀ ਸਮਝਣ ਦਾ ਕਲਚਰ ਦਾ, ਇੱਥੋਂ ਦਾ ਕੈਨੇਡੀਅਨ ਕਲਚਰ ਨੂੰ ਸਮਝਣ ਵਾਸਤੇ ਥੋੜ੍ਹਾ ਟਾਈਮ ਲੱਗਦਾ ਹੈ। ਵੈਰੀ ਟਰੂ। ਫਿਰ ਜਿੱਦਾਂ ਤੁਸੀਂ ਜਦੋਂ ਇੱਥੇ ਆ ਗਏ, ਤੁਸੀਂ ਬਰਨਬੀ ਵਿੱਚ ਸ਼ਿਫਟ ਹੋ ਗਏ, ਫਿਰ ਤੁਸੀਂ ਕੀ ਕੀਤਾ? ਥੋੜ੍ਹਾ ਉਹ ਸਾਨੂੰ ਦੱਸੋ। ਜਿਹੜੇ ਤੁਹਾਡੇ ਪਹਿਲੇ 5 ਸਾਲ ਸੀਗੇ ਕੈਨੇਡਾ ਦੇ ਵਿੱਚ, ਉਹਨਾਂ ਬਾਰੇ ਥੋੜ੍ਹਾ ਸਾਨੂੰ ਦੱਸਿਓ। ਹਾਂਜੀ, ਪਹਿਲੇ 5 ਸਾਲ ਕਾਫੀ ਸਟਰਗਲ ਸੀ ਮੇਰੀ। ਅਤੇ ਪਹਿਲੇ ਤਾਂ ਮੈਂ ਆਪਣੀ ਐਜੂਕੇਸ਼ਨ ਹੋਰ ਇੱਥੇ ਫਰਦਰ ਲੈਣਾ ਚਾਹੁੰਦਾ ਸੀ, ਜਿਹੜਾ ਕਿ ਪਾਰਟ ਟਾਈਮ ਮੈਂ ਲੈਂਦਾ ਰਿਹਾ। ਲੇਕਿਨ ਉਸ ਵਕਤ ਫਿਰ ਮੈਂ ਰੈਸਟੋਰੈਂਟ ਦੇ ਵਿੱਚ ਸ਼ੁਰੂ ਕੰਮ ਕੀਤਾ। ਇੱਥੇ ਉਸਲੇ ਹਾਰਡਲੀ 3 ਜਾਂ 4 ਏਰੀਆ ਰੈਸਟੋਰੈਂਟ ਸੀ, ਜਿਨ੍ਹਾਂ 'ਚ ਇੱਕ ਰੈਸਟੋਰੈਂਟ ਸੀ ਮੇਨ ਸਟਰੀਟ 'ਤੇ, ਉੱਥੇ ਮੈਂ ਕੰਮ ਸ਼ੁਰੂ ਕੀਤਾ। ਫਿਰ ਤੁਸੀਂ ਖੁਦ ਦਾ ਰੈਸਟੋਰੈਂਟ ਖੋਲ੍ਹਿਆ? ਨਹੀਂ, ਬਾਅਦ 'ਚ ਉਹ ਅੱਛਾ, ਦੈਟ ਵਾਜ਼ ਆਫਟਰ 5 ਸਾਲ। ਓਕੇ। ਸੋ ਤੁਸੀਂ ਪਹਿਲਾਂ ਇੱਕ ਰੈਸਟੋਰੈਂਟ 'ਚ ਕੰਮ। ਹਾਂਜੀ। ਦੈਨ ਫਿਰ ਉੱਥੇ ਦੈਨ ਸਟਾਰਟ ਮੈਨੇਜਿੰਗ। ਹਾਂਜੀ, ਸੋ 5 ਸਾਲ ਮੈਂ ਉੱਥੇ ਕੰਮ ਕੀਤਾ, ਅਤੇ ਉਹ ਫਿਰ ਛੱਡ ਕੇ ਫਿਰ। ਅਤੇ ਉਹ ਰੈਸਟੋਰੈਂਟ ਵੀ ਇੰਡੀਅਨ ਰੈਸਟੋਰੈਂਟ? ਹਾਂਜੀ, ਇੰਡੀਅਨ ਰੈਸਟੋਰੈਂਟ ਸੀ। ਹਾਂਜੀ, ਦੈਟਸ ਜਿੱਥੇ ਮੈਨੂੰ ਐਕਸਪੀਰੀਅੰਸ ਮਿਲਿਆ। ਹਾਂਜੀ ਹਾਂਜੀ। ਫਿਰ ਕੰਮ ਛੱਡ ਕੇ ਮੈਂ ਸਾਲ 1.5 ਸਾਲ ਫਿਰ ਐਜੂਕੇਸ਼ਨ ਲਈ ਇੱਥੇ। ਠੀਕ ਹੈ ਜੀ। ਪਾਈਪਲਾਈਨ ਡਿਜ਼ਾਈਨਿੰਗ ਦਾ ਮੈਂ ਕੋਰਸ ਕੀਤਾ ਸੀ। ਕਿਹੜੀ ਡਿਜ਼ਾਈਨ? ਪਾਈਪਲਾਈਨ ਹੁੰਦੇ ਜਿਸ ਗੈਸ ਪਾਈਪਲਾਈਨ ਡਿਜ਼ਾਈਨਿੰਗ। ਓਕੇ। ਹਾਂਜੀ ਹਾਂਜੀ। ਸੋ ਤੁਸੀਂ ਕਿੱਥੇ? ਵੈਨਕੂਵਰ? ਹਾਂਜੀ, ਵੈਨਕੂਵਰ 'ਚ। ਕਿਹੜੇ ਇੰਸਟੀਟਿਊਟ? ਵੈਨਕੂਵਰ ਕਮਿਊਨਿਟੀ ਕਾਲਜ ਸੀ। ਹਾਂਜੀ ਹਾਂਜੀ। ਲੇਕਿਨ ਦਾ ਕੋਰਸ ਜਿਹੜਾ ਸੀ ਮੇਪਲ ਰਿਜ ਹੁੰਦਾ ਸੀ। ਓਕੇ। ਹਾਂਜੀ, ਸੋ ਸਾਲ ਦਾ ਕੋਰਸ ਸੀ, ਮੈਂ ਉੱਥੇ ਕੀਤਾ। ਲੇਕਿਨ ਉਹਦੇ ਬਾਅਦ ਫਿਰ ਰਿਸੈਸ਼ਨ ਬਹੁਤ ਸੀ 1982 ਦੇ ਵਿੱਚ, ਬਹੁਤ ਵੱਡਾ ਰਿਸੈਸ਼ਨ ਆਇਆ ਸੀ। ਫਿਰ ਲੇਕਿਨ ਰੈਸਟੋਰੈਂਟ ਫਿਰ ਮੈਨੂੰ ਉਸ ਲਈ ਮਿਲ ਗਿਆ, ਜਿਹੜਾ ਕਿ ਹੁਣ 1982 ਤੋਂ ਲੈ ਕੇ ਤੇ ਹੁਣ ਤੱਕ ਮੈਂ ਰੈਸਟੋਰੈਂਟ ਉਹੀ ਚਲਾ ਰਿਹਾ। ਓਕੇ, ਦੈਟਸ ਵੈਰੀ ਨਾਈਸ। ਅਤੇ ਇੱਥੇ ਹੀ ਤੁਹਾਡਾ ਰੈਸਟੋਰੈਂਟ ਰਿਹਾ ਕਿ ਪਹਿਲਾਂ ਕਿਤੇ ਹੋਰ? ਮੇਰੇ ਕੋਲ ਇੱਥੇ ਵੀ ਸੀ, ਬਲਕਿ ਹੋਰ ਵੀ ਰੈਸਟੋਰੈਂਟ ਕਾਫੀ ਸੀ ਮੇਰੇ ਕੋਲ। ਓਕੇ। ਹਾਂਜੀ, 3-4 ਹੋਰ ਰੈਸਟੋਰੈਂਟ ਸੀ, ਬਾਕੀ ਪੀਜ਼ਾ ਸੀ। ਲੇਕਿਨ ਮੈਂ 40 ਸਾਲ ਤੋਂ ਫਿਰ ਰੈਸਟੋਰੈਂਟ ਬਿਜ਼ਨਸ 'ਚ। ਓਕੇ, ਵੈਰੀ ਨਾਈਸ। ਅਤੇ ਥੋੜ੍ਹਾ ਜਿਹਾ ਸਾਨੂੰ ਇਹ ਵੀ ਦੱਸਿਓ, ਜਿੱਦਾਂ ਸੋਸ਼ਲ ਸੈਟਿੰਗ ਕਿਸ ਤਰ੍ਹਾਂ ਹੁੰਦੀ ਸੀਗੀ ਉਸ ਟਾਈਮ 'ਤੇ? 70s ਦੇ ਵਿੱਚ ਜਦੋਂ ਤੁਸੀਂ ਆਏ ਸੀਗੇ? ਬਹੁਤ ਮੁਸ਼ਕਿਲ ਸੀ। ਲੋਕੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਸਾਡੇ ਤੋਂ ਪਹਿਲੇ ਲੋਕੀ ਆਏ ਸੀ, ਉਹਨਾਂ ਦੀ ਜਾਂ ਤੁਸੀਂ ਐਜੂਕੇਸ਼ਨ ਕਰਕੇ, ਜਾਂ ਕਾਫੀ ਲੋਕੀ ਜਿਹੜੇ ਇੱਥੋਂ ਦੇ ਕੈਨੇਡੀਅਨ ਸੀ, ਉਹਨਾਂ ਨੂੰ ਜ਼ਿਆਦਾ ਸਾਡੇ ਬਾਰੇ ਪਤਾ ਨਹੀਂ ਸੀ ਹੈਗਾ। ਅਤੇ ਇਸ ਕਰਕੇ, ਕਿਉਂਕਿ ਉਹਨਾਂ ਨੂੰ ਅਵੇਅਰ ਨਹੀਂ ਸੀ ਕਿ ਅਸੀਂ ਕੀ ਅਤੇ ਤੁਹਾਨੂੰ ਕਈ ਵਾਰੀ ਨਾਮਸ ਨਾਲ ਬੁਲਾਉਂਦੇ ਸੀ, ਹਿੰਦੂ ਜਾਂ ਹੋਰ ਕਿਸੇ ਨਾਮ ਨਾਲ ਬੁਲਾਉਂਦੇ ਸੀ। ਅਤੇ ਬਟ ਅਗੇਨ ਅਗਰ ਤੁਸੀਂ ਉਹਨਾਂ ਨਾਲ ਅੱਛੀ ਤਰ੍ਹਾਂ ਦੱਸੋ, ਜਿਸ ਤਰ੍ਹਾਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਵਟ ਵੀ ਆਰ। ਹਾਂਜੀ ਹਾਂਜੀ। ਅਤੇ ਫਿਰ ਇੰਨਾ ਫਰਕ ਨਹੀਂ। ਲੇਕਿਨ ਉਸ ਵਕਤ ਹਾਂਜੀ, ਯੂ ਹੈਡ ਟੂ ਗੋ ਥਰੂ ਸੋ ਮੈਨੀ ਥਿੰਗਸ। ਸੋ ਰੇਸਿਜ਼ਮ ਸੀਗੀ ਜਿਸ ਤਰ੍ਹਾਂ ਡਿਸਕ੍ਰਿਮੀਨੇਸ਼ਨ? ਇੰਨਾ ਨਹੀਂ ਸੀ ਹੈਗਾ, ਲੇਕਿਨ ਸੀ। ਓਕੇ, ਅਤੇ ਤੁਸੀਂ ਮੋਸਟਲੀ ਵੈਨਕੂਵਰ ਹੀ ਰਹੇ ਹੋ ਕਿ ਕੋਈ ਹੋਰ ਵੀ ਸਿਟੀਜ਼ ਰਹੇ ਹੋ ਕੈਨੇਡਾ ਦੇ ਵਿੱਚ? ਵੈਨਕੂਵਰ, ਬਰਨਬੀ, ਕੋਕਿਟਲਮ। ਹਾਂਜੀ, ਮਤਲਬ ਵੈਨਕੂਵਰ ਏਰੀਆ। ਮੈਟਰੋਪੋਲੀਟਨ ਵੈਨਕੂਵਰ 'ਚ ਏਰੀਆ। ਓਕੇ। ਅਤੇ ਥੋੜ੍ਹਾ ਜਿਹਾ ਸਾਨੂੰ ਪੰਜਾਬੀ ਕਮਿਊਨਿਟੀ ਬਾਰੇ ਵੀ ਦੱਸਿਓ, ਲਾਈਕ ਉਸ ਟਾਈਮ 'ਤੇ ਕਿਸ ਤਰ੍ਹਾਂ ਸੀਗੀ ਪੰਜਾਬੀ ਕਮਿਊਨਿਟੀ ਵੈਨਕੂਵਰ ਦੇ ਵਿੱਚ? ਪੰਜਾਬੀ ਕਮਿਊਨਿਟੀ ਬਹੁਤ ਥੋੜ੍ਹੀ ਸੀ, ਸਪੈਸ਼ਲੀ ਜਿਸ ਤਰ੍ਹਾਂ ਕਿ ਮੈਂ ਦਸਤਾਰ ਬੰਨੀ ਹੈ। ਮੈਨੂੰ ਯਾਦ ਹੈ ਕਿ ਉਸ ਵਕਤ ਪੂਰੇ ਵੈਨਕੂਵਰ 'ਚ ਮੈਂ 10 ਤੋਂ 12 ਲੋਕਾਂ ਨੂੰ ਜਾਣਦਾ ਸੀ ਜਿਹੜੇ ਕਿ ਦਸਤਾਰ ਵਾਲੇ ਸੀ। ਓਕੇ। ਪੂਰੇ ਵੈਨਕੂਵਰ 'ਚ, ਹਾਂਜੀ।
ਤੇ ਮੈਨੂੰ ਇੱਕ ਵਾਰੀ ਯਾਦ ਹੈ ਕਿ ਮੈਂ ਰੋਜ਼ ਸਟਰੀਟ ਗੁਰਦੁਆਰੇ ਗਿਆ ਵਾਂ ਤੇ ਉੱਥੇ ਇੱਕ ਵੀ ਸੰਗਤ 'ਚ ਇੱਕ ਵੀ ਬੰਦਾ ਐਸਾ ਨਹੀਂ ਸੀ ਜਿਹਨੇ ਕਿ ਦਸਤਾਰ ਬੰਨ੍ਹੀ ਹੋਵੇ। ਸੋ ਉਦੋਂ ਸੀ, ਲੇਕਿਨ ਉਹਦੇ ਬਾਅਦ ਫਿਰ 80s ਦੇ ਬਾਅਦ ਕਾਫੀ ਚੇਂਜਸ ਆਈਆਂ ਹੈਗੀਆਂ ਐਂਡ ਲੋਕਾਂ ਨੂੰ ਅਵੇਅਰਨੈਸ ਬਹੁਤ ਜ਼ਿਆਦਾ ਇੱਥੇ ਹੋਈ ਹੈ ਆਪਣੇ ਕਲਚਰ ਵਾਸਤੇ। ਹਾਂਜੀ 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 ਓਕੇ ਸੋ ਇਟ ਵਾਸ ਡਿਫਿਕਲਟ ਟਾਈਮ ਬਟ ਪਲੈਜ਼ੈਂਟ ਸੀ। ਬਟ ਕੈਨੇਡੀਅਨ ਲੋਕ ਜਿਹੜੇ ਬੜੇ ਹੀ ਆਈ ਵੁੱਡ ਸੇ ਬੜੇ ਅੰਡਰਸਟੈਂਡਿੰਗ ਨੇ ਹਾਂਜੀ ਹਾਂਜੀ ਠੀਕ ਹੈ ਤੇ ਤੇ ਜਿਸ ਤਰ੍ਹਾਂ ਤੁਸੀਂ ਰੈਸਟੋਰੈਂਟ ਸੈੱਟ ਕਰ ਰਹੇ ਸੀਗੇ ਆਪਣਾ, ਕੋਈ ਤੁਹਾਨੂੰ ਹੋਰ ਲਾਈਕ ਸੋਸ਼ਲ ਚੈਲੰਜਸ ਆਏ ਕਮਿਊਨਿਟੀ ਤੋਂ? ਨਹੀਂ, ਇੰਡੀਅਨ ਰੈਸਟੋਰੈਂਟ ਜਿਹੜਾ ਹੈ ਬਹੁਤ ਹੀ ਅੱਛਾ ਮੀਡੀਅਮ ਹੈਗਾ। ਮੈਂ ਤਾਂ ਕਹਿੰਦਾ ਕਿ ਅਸੀਂ ਵੀ ਆਰ ਦਾ ਬੈਸਟ ਅੰਬੈਸਡਰ ਕਿ ਫॉर ਇੰਡੀਆ ਤੇ ਇੰਡੀਅਨ ਕਲਚਰ ਵਾਸਤੇ ਕਿਉਂਕਿ ਇੱਥੇ ਸਾਰੇ ਦੇ ਲੋਕੀ ਆਉਂਦੇ ਹੈਗੇ ਆ ਜਿਹੜੇ ਲੋਕੀ ਆਉਂਦੇ ਨੇ ਦੇ ਆਰ ਵੈਰੀ ਇਨਕੁਇਜ਼ਿਟ ਕਿ ਸਾਡੇ ਕਲਚਰ ਨੂੰ ਜਾਣਨ ਵਾਸਤੇ ਬੜੇ ਦੇ ਆਰ ਵੈਰੀ ਇੰਟਰਸਟਿੰਗ। ਫਿਰ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਫੂਡ ਬਾਰੇ, ਕਲਚਰ ਬਾਰੇ ਪਤਾ ਹੋਣਾ ਚਾਹੀਦਾ ਹੈਗਾ ਕਿ ਅਸੀਂ ਕੀ ਕਰਦੇ ਹੈਗੇ ਆ। ਸੋ ਆਈ ਥਿੰਕ ਮੈਂ ਬਹੁਤ ਲੱਕੀ ਰਿਹਾ ਹਾਂ ਕਿ ਮੈਂ ਇਸ ਬਿਜ਼ਨਸ 'ਚ ਰਿਹਾ ਵਾਂ ਤੇ ਲੋਕ ਜਿਹੜੇ ਵੀ ਇੱਥੇ ਆਉਂਦੇ ਆ ਦੇ ਇੰਟਰਸਟਿੰਗ ਦੇ ਵਾਂਟ ਟੂ ਨੋ ਅਬਾਊਟ ਇੰਡੀਆ। ਸੋ ਲਾਈਕ ਜਿਹੜੇ ਗੋਰੇ ਨੇ ਲਾਈਕ ਹਾਂਜੀ, ਮੋਸਟਲੀ ਹਾਂਜੀ, ਦੇ ਆਰ ਵੈਰੀ ਇੰਟਰਸਟਿਡ। ਓਕੇ ਦੈਟਸ ਵੈਰੀ ਨਾਈਸ। ਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਦੱਸੋ ਜਿੱਦਾਂ ਤੁਸੀਂ ਨਵੇਂ ਜਦੋਂ ਆਏ ਸੀਗੇ ਲੋਕੀ ਸੋਸ਼ਲਾਈਜ਼ਿੰਗ ਲਈ ਕੀ ਕਰਦੇ ਹੁੰਦੇ ਸੀ? ਜਿੱਦਾਂ ਮੰਡੇ ਟੂ ਫਰਾਈਡੇ ਜੇ ਕੰਮ ਤੇ ਹੈਗੇ ਨੇ ਹੈ ਨਾ, ਲਾਈਕ ਸੈਟਰਡੇ ਸੰਡੇ ਸੋਸ਼ਲ ਗੈਦਰਿੰਗਸ ਲਈ ਥੋੜ੍ਹਾ ਉਹਦੇ ਬਾਰੇ ਥੋੜ੍ਹਾ ਦੱਸਿਓ। ਹਾਂਜੀ ਸਪੈਸ਼ਲੀ ਜਦੋਂ ਸਭ ਤੋਂ ਵੱਡੀ ਗੱਲ ਸੀ ਕਿ ਉਦੋਂ ਕੋਈ ਪਾਰਟੀ ਹਾਲੀਡੇ ਸੇ ਹੈਗੇ ਜੋ ਸੋਸ਼ਲ ਗੈਦਰਿੰਗ ਹੁੰਦੀ ਸੀ ਜਾਂ ਤੇ ਸਕੂਲ ਦੇ ਜਿਮ ਹੁੰਦੇ ਸੀ ਉਹਨਾਂ 'ਚ ਹੁੰਦੀ ਸੀ ਜਾਂ ਘਰਾਂ ਦੇ ਵਿੱਚ ਆਪਣੀ ਪਾਰਟੀਆਂ ਜ਼ਿਆਦਾ ਹੁੰਦੀਆਂ ਸੀ ਲੋਕਾਂ ਕੋਲ ਨਵੇਂ ਲੋਕ ਆਏ ਸੀ, ਫੰਡਸ ਵੀ ਨਹੀਂ ਸੀ ਹੈਗੇ ਤੇ ਜਾਂ ਫਿਰ ਸੋਸ਼ਲ ਗੈਦਰਿੰਗ ਸਭ ਤੋਂ ਜ਼ਿਆਦਾ ਸੀ ਕਿ ਸੰਡੇ ਨੂੰ ਹਰ ਸੰਡੇ ਗੁਰਦੁਆਰੇ ਜ਼ਰੂਰ ਜਾਣਾ ਹੁੰਦਾ ਸੀ। ਓਕੇ ਰੋਜ਼ ਸਟਰੀਟ ਤੇ ਜਿਹੜਾ ਰੋਜ਼ ਸਟਰੀਟ ਤੇ ਜਾਂ ਇੱਥੇ ਅਕਾਲੀ ਸਿੰਘ ਗੁਰਦੁਆਰਾ ਹੁੰਦਾ ਸੀ, ਛੋਟਾ ਗੁਰਦੁਆਰਾ ਸੀ ਇੱਥੇ ਸਾਡੇ ਮੇਨ ਵੈਨਕੂਵਰ ਦੇ ਵਿੱਚ। ਓਕੇ ਹਾਂਜੀ ਤੇ ਜਾਂ ਸੰਡੇ ਨੂੰ ਅਸੀਂ ਉੱਥੇ ਜਾਂਦਾ ਸੀ। ਦੈਟ ਵਾਸ ਆਈ ਥਿੰਕ ਸਭ ਤੋਂ ਜ਼ਿਆਦਾ ਸੋਸ਼ਲ ਗੈਦਰਿੰਗ ਤੁਸੀਂ ਉਹੀ ਕਹਿ ਸਕਦੇ ਹੋ। ਹਾਂਜੀ ਹਾਂਜੀ ਤੇ ਸੋ ਮੋਸਟਲੀ ਲਾਈਕ ਗੁਰਦੁਆਰੇ ਹੀ ਪ੍ਰੋਗਰਾਮ ਹੋ ਗਿਆ ਸੈਟਰਡੇ ਹਾਂਜੀ ਕੋਈ ਪ੍ਰੋਗਰਾਮ ਹੋਵੇ ਲੋਕਾਂ ਦੇ ਘਰ ਜਾਂ ਫਿਰ ਸਕੂਲ ਦੀ ਜਿਮ ਵਗੈਰਾ ਜਿਸ ਤਰ੍ਹਾਂ ਉਹਨਾਂ 'ਚ ਹੁੰਦਾ ਸੀ। ਓਕੇ ਤੇ ਜਿੱਦਾਂ ਜਿਹੜੀ ਇੰਡੀਅਨ ਪੰਜਾਬੀ ਕਮਿਊਨਿਟੀ ਸੀਗੀ ਉਹ ਫੈਸਟੀਵਲ ਸੈਲੀਬ੍ਰੇਟ ਕਰਦੇ ਸੀਗੇ ਇੰਡੀਅਨ, ਜਿੱਦਾਂ ਦੀਵਾਲੀ, ਵਿਸਾਖੀ? ਉਸ ਲੈਵਲ ਤੇ ਨਹੀਂ। ਹਾਂਜੀ ਘਰਾਂ ਦੇ ਵਿੱਚ ਤੁਸੀਂ ਆਪਣੇ ਘਰ 'ਚ ਕਰਦੇ ਹੋ ਲੇਕਿਨ ਬਾਹਰ ਨਹੀਂ ਸੀ ਹੁੰਦਾ ਹੈਗਾ ਕੋਈ ਵੀ ਫੈਸਟੀਵਲ ਉਸ ਵਕਤ। ਮੈਂ ਨਹੀਂ ਜਾਣਦਾ ਕਿ ਕਿਸੇ ਹਾਂਜੀ ਕਿਤੇ ਬਾਹਰ ਹੁੰਦਾ ਹੋਵੇ ਕੋਈ ਫੈਸਟੀਵਲ ਜਿਸ ਤਰ੍ਹਾਂ ਹਾਲ ਵਗੈਰਾ, ਕਿਉਂਕਿ ਹਾਲ ਨਹੀਂ ਸੀ ਹੈਗੇ ਲੋਕੀ ਆਪਣੇ ਘਰਾਂ 'ਚ ਹੀ ਕਰਦੇ ਸੀ। ਤੇ ਜਿਹੜੀ ਵੀ ਅਗਰ ਦੀਵਾਲੀ ਕਰਨੀ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ ਜਾਂ ਆਪਣੇ ਘਰ ਦੇ ਵਿੱਚ ਕਰਦੇ ਸੀ। ਓਕੇ ਸੋ ਆਪਣਾ ਲਈ ਥੋੜ੍ਹਾ ਪ੍ਰਾਈਵੇਟ ਹੀ ਹੁੰਦਾ ਸੀਗਾ ਜ਼ਿਆਦਾ ਹਾਂਜੀ ਲਾਈਕ ਹੁਣ ਜਿੱਦਾਂ ਜਿਸ ਤਰ੍ਹਾਂ ਹੁੰਦਾ ਕਿਉਂਕਿ ਆਪਣੇ ਲੋਕੀ ਵੀ ਬਹੁਤ ਥੋੜ੍ਹੇ ਸੀ ਐਂਡ ਸੋ ਕਮਿਊਨਿਟੀ ਨੂੰ ਇਕੱਠੇ ਕਰਨ ਦੀ ਇੱਕ ਜਗ੍ਹਾ ਥੋੜ੍ਹੀਆਂ ਹੈਗੀਆਂ ਸੀ। ਹਾਂਜੀ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਹਾਲਸ ਹੈਗੇ ਆ ਜਾਂ ਤੇ ਉੱਥੇ ਤੁਸੀਂ ਗੈਦਰਿੰਗ ਕਾਫੀ ਜ਼ਿਆਦਾ ਕਰ ਸਕਦੇ ਹੋ। ਹਾਂਜੀ ਸੋ ਉਸ ਟਾਈਮ 'ਤੇ ਨਹੀਂ ਸੀਗਾ। ਓਕੇ ਤੇ ਫਿਰ ਤੁਸੀਂ ਇੰਡੀਆ ਵੀ ਜਾਂਦੇ ਰਹਿੰਦੇ ਸੀਗੇ? ਇੰਡੀਆ ਮੈਂ ਯੂਜਲੀ 4 ਤੋਂ 5 ਸਾਲ ਤੋਂ ਬਾਅਦ ਜਾਂਦਾ ਹਾਂ। ਓਕੇ ਲਾਈਕ ਜਦੋਂ ਤੁਸੀਂ ਫਸਟ ਟਾਈਮ ਇੱਥੇ ਕੈਨੇਡਾ ਆਏ ਉਸ ਤੋਂ ਬਾਅਦ ਤੁਸੀਂ ਫਸਟ ਟਾਈਮ? ਮੈਂ 1980 ਵਿੱਚ ਗਿਆ ਸੀ। ਓਕੇ ਸੋ 6 years ਬਾਅਦ 5 years ਮੇਰਾ ਬਹੁਤ ਅੱਛਾ ਟ੍ਰਿਪ ਸੀ। ਆਈ ਵੈਂਟ ਆਲ ਓਵਰ ਇੰਡੀਆ ਤੇ ਬੰਬੇ, ਬਿਹਾਰ, ਪੰਜਾਬ, ਕਾਫੀ ਲੰਬਾ ਟ੍ਰਿਪ ਲਿਆ। ਫਿਰ ਤੁਸੀਂ ਆਪਣੀ ਬਾਕੀ ਫੈਮਿਲੀ ਨੂੰ ਵੀ ਇੱਥੇ ਬੁਲਾਇਆ ਕੈਨੇਡਾ ਦੇ ਵਿੱਚ? ਮੇਰੇ ਇਮੀਡੀਏਟ ਫੈਮਿਲੀ ਜਿਸ ਤਰ੍ਹਾਂ ਮੇਰੇ ਸਿਸਟਰਸ ਤੇ ਆਲਰੇਡੀ ਇੱਥੇ ਸੀ। ਬਾਕੀ ਦੈਨ ਮੈਰਿਜ ਮੇਰੀ ਹੋਈ 1985 ਉਹਦੇ ਬਾਅਦ ਫਿਰ ਇੰਡੀਆ ਦੇ ਵਿੱਚ ਹੋਈ? ਹਾਂਜੀ ਮੇਰੀ ਵਾਈਫ ਦਿੱਲੀ ਤੋਂ ਨੇ। ਓਕੇ ਤੇ ਉਹਦੇ ਬਾਅਦ ਫਿਰ ਉਹ ਆਏ ਫਿਰ ਉਹਨਾਂ ਦੀ ਫੈਮਿਲੀ। ਓਕੇ ਤੇ ਹੋਰ ਕੋਈ ਜਿੱਦਾਂ ਕੋਈ ਮੈਮਰੀ ਜਾਂ ਕੋਈ ਇੰਪੋਰਟੈਂਟ ਇਨਸੀਡੈਂਟ ਤੁਹਾਨੂੰ ਯਾਦ ਹੈ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜਾ ਤੁਹਾਡੀ ਲਾਈਫ 'ਚ ਇੱਥੇ ਲਾਈਕ ਤੁਸੀਂ ਐਕਸਪੀਰੀਅੰਸ ਕੀਤਾ ਹੋਵੇ? ਵੈਲ ਮੈਂ ਕਹਾਂਗੀ ਕਿ ਮੈਂ ਇੱਥੇ 40-42 ਸਾਲ ਤੋਂ ਇਟਸ ਬਿਨ ਵੰਡਰਫੁਲ। ਵੈਨਕੂਵਰ ਬਹੁਤ ਅੱਛੀ ਜਗ੍ਹਾ ਹੈਗੀ ਹੈ ਐਂਡ ਸਭ ਤੋਂ ਵੱਡਾ ਹੈ ਕਿ ਸੇਫ ਜਗ੍ਹਾ, ਸੇਫ ਐਂਡ ਕਲੀਨ ਜਗ੍ਹਾ ਹੈਗੀ ਹੈ ਤੇ ਰੈਸਟੋਰੈਂਟ ਬਿਜ਼ਨਸ ਮੈਂ ਬਹੁਤ ਹੀ ਲੋਕਾਂ ਨੂੰ ਮਿਲਿਆ ਹੈਗਾ ਵਾ ਸਪੈਸ਼ਲੀ ਬੰਬੇ ਤੋਂ ਜਿੰਨੇ ਵੀ ਆਰਟਿਸਟ ਆਉਂਦੇ ਆ ਮੈਂ ਉਹਨਾਂ ਨੂੰ ਫੂਡ ਕੇਟਰ ਕਰਦਾ ਰਿਹਾ ਹੈਗਾ ਵਾ
ਬਾਕੀ ਮਿਊਜ਼ੀਸ਼ੀਅਨਸ ਬਹੁਤ ਆਏ ਹੈਗੇ ਆ। ਇੱਕ ਵਾਰੀ ਵਾਜਪਾਈ ਸਾਹਿਬ ਆਏ ਸੀ, Okay. ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਵੈਰੀ ਨਾਈਸ, ਵੈਰੀ ਫਿਰ, ਨਾਈਸ। ਪਿੱਛੇ 2-3 ਸਾਲ ਪਹਿਲੇ ਦਲਾਈ ਲਾਮਾ ਆਏ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਉਹ ਤੁਹਾਡੇ ਰੈਸਟੋਰੈਂਟ? ਮੈਂ ਉਹਨਾਂ ਨੂੰ ਮਿਲਿਆ ਸੀ। Okay. ਹਾਂਜੀ ਹਾਂਜੀ। ਵੈਰੀ ਨਾਈਸ। ਸੋ ਅੱਛਾ ਅੱਛਾ ਟਾਈਮ ਰਿਹਾ ਹੈ। ਅੱਛਾ ਨਹੀਂ ਓਕੇ, ਨਹੀਂ ਜੀ ਦੈਟਸ ਵੈਰੀ ਗੁੱਡ ਟੂ ਹੀਅਰ। ਤੇ ਮੈਂ ਇੱਕ ਹੋਰ ਕੁਐਸਚਨ ਜਿਹੜਾ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਕਿ ਜਿਹੜਾ ਇੱਥੇ ਜਿੱਦਾਂ ਫਰਸਟ ਨੇਸ਼ਨਸ ਐਬੋਰੀਜਨਲ ਕਮਿਊਨਿਟੀ ਨੇ, ਉਹਨਾਂ ਦਾ ਤੇ ਪੰਜਾਬੀ ਕਮਿਊਨਿਟੀ ਦਾ ਕਿਸ ਤਰ੍ਹਾਂ ਦੇ ਰਹੇ ਨੇ ਸੰਬੰਧ ਔਨ ਦ ਹੋਲ, ਜਿੱਦਾਂ ਵੈਂਕੂਵਰ ਏਰੀਆ 'ਚ? ਹਾਂਜੀ, ਮੇਰੇ ਕਾਫੀ ਪਰਸਨਲੀ ਮੈਂ ਕਾਫੀ ਲੋਕਾਂ ਨੂੰ ਜਾਣਦਾ ਹਾਂ। ਦੇ ਆਰ ਬਹੁਤ ਹੀ ਅੱਛੇ ਲੋਕੀ ਨੇ। ਕਲਚਰ ਜਿਸ ਤਰ੍ਹਾਂ ਸਾਡਾ ਕਲਚਰ ਹੈ, ਚਾਈਨੀਜ਼ ਕਲਚਰ ਹੈ, ਉਹ ਵੀ ਬਹੁਤ ਕਲਚਰਡ ਲੋਕੀ ਨੇ। ਐਜੂਕੇਸ਼ਨ ਵਿੱਚ ਥੋੜ੍ਹੀ ਘੱਟ ਹੈਗੀ ਹੈ, ਲੇਕਿਨ ਚੇਂਜ ਹੁੰਦਾ ਜਾ ਰਿਹਾ ਹੈਗਾ ਅੱਗੇ ਨਾਲੋਂ, ਰਾਈਟ। ਅਤੇ ਬਿਕਾਜ਼ ਉਹਨਾਂ ਦੀ ਐਕਸੈਪਟੈਂਸ ਜ਼ਿਆਦਾ ਦੇ ਆਮ ਸ਼ੋਰ ਕਿ ਉਹਨਾਂ ਨੂੰ ਪਿਛਲੇ 70-80 ਸਾਲਾਂ ਦੇ ਵਿੱਚ ਕਾਫੀ ਰਫ ਟਾਈਮ 'ਚੋਂ ਨਿਕਲੇ ਨੇ ਉਹ ਵੀ। ਅਤੇ ਲੇਕਿਨ ਹੁਣ ਟਾਈਮ ਚੇਂਜ ਹੋ ਰਿਹਾ ਹੈਗਾ ਵਾ, ਅਤੇ ਉਹ ਵੀ ਕਾਫੀ ਕਲਚਰਡ ਲੋਕ। ਹਾਂਜੀ, ਬਹੁਤ ਹੀ ਅੱਛੇ ਲੋਕ ਨੇ। ਮੇਰੇ ਕਾਫੀ ਪਰਸਨਲੀ ਆਪਣੇ ਓਰੀਜਨਲ ਲੋਕਾਂ ਨੂੰ ਜਾਣਦਾ ਹੈਗਾ। ਓਕੇ, ਸੋ ਤੁਹਾਡੇ ਹਾਂਜੀ, ਸੋਸ਼ਲ ਸਰਕਲ। ਸੋਸ਼ਲ ਸਰਕਲ ਮੇਰੇ ਹੈਗੇ। ਦੈਟਸ ਵੈਰੀ ਨਾਈਸ ਟੂ ਹੀਅਰ। ਤੇ ਹੋਰ ਕੋਈ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ? ਐਨੀਥਿੰਗ? It's been a nice journey, ਹਾਂਜੀ, ਪਿਛਲੇ 45 ਸਾਲ ਦੇ it's been really nice journey to be here in Vancouver। ਅਤੇ ਆਉਣ ਵਾਲੀ ਕਮਿਊਨਿਟੀ ਹੋਰ ਅੱਗੋਂ ਵੀ ਜਿਹੜੇ ਲੋਕ ਆ ਰਹੇ ਨੇ, ਉਹਨਾਂ ਵਾਸਤੇ ਕਾਫੀ ਦਰਵਾਜ਼ੇ ਸੀ ਖੋਲ੍ਹੇ, ਰਸਤੇ ਖੋਲ੍ਹੇ ਹੈਗੇ ਆ। ਸਾਡੇ ਤੋਂ ਪਹਿਲੇ ਜਿਹੜੇ ਆਏ ਸੀ ਉਹਨਾਂ ਵਾਸਤੇ ਕੁਝ ਮੁਸ਼ਕਲਾਂ ਸੀ, ਸਾਨੂੰ ਕੁਝ ਮੁਸ਼ਕਲਾਂ ਆਈਆਂ, ਕਾਫੀ ਮੁਸ਼ਕਲਾਂ ਸੀ। ਲੇਕਿਨ ਆਈ ਥਿੰਕ ਜਿਹੜੀ ਹੁਣ ਨਵੇਂ ਲੋਕ ਆ ਰਹੇ ਨੇ ਇੰਡੀਆ ਤੋਂ ਜਾਂ ਬਾਹਰੋਂ ਕਿਤੋਂ ਵੀ ਆ ਰਹੇ ਨੇ, ਉਹਨਾਂ ਵਾਸਤੇ ਡੋਰਸ ਆਰ ਵਾਈਡ ਓਪਨ। ਠੀਕ ਹੈ, ਵੈਲ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਐਂਡ ਸਾਡੇ ਨਾਲ ਆਪਣੀ ਸਟੋਰੀ ਸ਼ੇਅਰ ਕੀਤੀ। ਥੈਂਕ ਯੂ ਸ਼ੁਭੀ, ਥੈਂਕ ਯੂ ਸੋ ਮਚ ਤੁਸੀਂ ਆਏ। ਅਤੇ ਥੈਂਕ ਯੂ।